साजन लोको प्रेजेंट। कमाल दी गल तां ए, धन श्री गुरु ग्रंथ साहिब पातशाह जी की पावन हजूरी विच आपां विराजमान। भट्टा ने उह समें शब्द कहे गुरु अर्जन देव सतगुरां दी सिफत विच, जद पंचम पातशाह ने गुरबाणी भाई गुरदास जीआं तों लिखवाई, ता उह समें जिहड़े भट्ट सी उहनां ने उस्तत कीती। उस्तत की सी? ਉਹ ਕਹਿੰਦੇ ਵੀ ਜਿਵੇਂ ਹਰ ਇੱਕ ਚੀਜ਼ ਦੀ ਲਿਮਿਟ ਹੈ, ਸਾਈਕਲ ਹੈ, ਮੋਟਰਸਾਈਕਲ ਹੈ, ਸਾਈਕਲ 'ਤੇ ਦੋ ਜਣੇ ਬੈਠਦੇ ਨੇ ਜੇ ਮੋਟਰਸਾਈਕਲ ਹੈ, ਉਹ 'ਤੇ ਸਕੂਟਰ 'ਤੇ ਦੋ ਤੋਂ ਤਿੰਨ ਬੈਠ ਸਕਦੇ ਆ, ਜੇ ਅੱਗੇ ਕੋਈ ਕਾਰ ਆ ਗਈ ਤਾਂ ਉਹਦੇ ਸਮਝੋ ਪੰਜ ਬੈਠਣਗੇ, ਜਿਹੜੀ ਕੋਈ ਵੱਡੀ ਜ਼ਿਆਦਾ ਕਾਰ ਹੋ ਉਹਦੇ 'ਚੋਂ ਹੱਥ ਦਸ ਬਹਿ ਜਾਂਦੇ ਆ, ਉਹਦੀ ਲਿਮਿਟ ਹੈ। ਇਸੇ ਤਰ੍ਹਾਂ ਬੱਸ ਦੀ ਲਿਮਿਟ ਹੈ, ਉਹਦੇ 'ਚ ਕਹਿ ਲਓ ਵੀ ਸੀਟਾਂ ਮੁਤਾਬਕ 70-80 ਬਹਿੰਦੇ ਨੇ, ਜੇ ਵਿੱਚ ਵਿਚਾਲੇ ਜੇ ਖੜ੍ਹੇ ਕਰਕੇ ਤਕਰੀਬਨ 100 ਤੋਂ ਜ਼ਿਆਦਾ ਵੀ ਬੈਠ ਜਾਂਦੇ ਨੇ। ਅੱਗੇ ਟ੍ਰੇਨ ਆ ਜਾਓ, ਟ੍ਰੇਨ ਤੱਕ ਵੀ ਲਿਮਿਟ ਹੈ, ਹਵਾਈ ਜਹਾਜ਼ ਦੀ ਵੀ ਲਿਮਿਟ ਹੈ, ਭਾਈ ਇੰਨੇ ਬੈਠਣਗੇ। ਉਹ ਚਾਹੇ ਸਮੁੰਦਰੀ ਜਹਾਜ਼ ਹੋਵੇ, ਚਾਹੇ ਉਡਾਰੀ ਮਾਰਨ ਵਾਲਾ ਜਹਾਜ਼ ਹੋਵੇ, ਉਹਦੀ ਲਿਮਿਟ ਹੈ ਵੀ ਇੰਨੇ ਬੈਠਣਗੇ, ਗਿਣਤੀ ਹੁੰਦੀ ਹੈ। ਪਰ ਭੱਟਾ ਨੇ ਪੰਚਮ ਪਾਤਸ਼ਾਹ ਦੀ ਸਿਫਤ ਕੀਤੀ ਤੇ ਕੀ ਕਿਹਾ, ਕਹਿੰਦੇ ਕਲਯੁਗ ਜਹਾਜ਼ ਅਰਜਨ ਗੁਰੂ, ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰਿਸ਼ਟ ਲੱਗ ਬਹਿ ਤਰਹੋ। ਕਹਿੰਦੇ ਗੁਰੂ ਅਰਜਨ ਦੇਵ ਨੇ ਐਸਾ ਨਾਮ ਦਾ ਜਹਾਜ਼ ਬਣਾਇਆ ਜਿਹਦੇ ਵਿੱਚ ਗਿਣਤੀ ਲਿਮਿਟ ਕੋਈ ਨਹੀਂ, ਤੇ ਸਾਰਾ ਸੰਸਾਰ ਜਿਹਨਾਂ ਦੀ ਸ਼ਰਨ ਵਿੱਚ ਆ ਜਾਏ ਇਹ ਇੱਕ ਨਾਮ ਦਾ ਕਿਣਕਾ ਵਰਤਾ ਦੇਣ ਤੇ ਸਾਰਾ ਸੰਸਾਰ ਇੱਕ ਪੂਰ ਵਿੱਚ ਸੱਚਖੰਡ ਨੂੰ ਤੁਰ ਜਾਏ। ਪੰਚਮ ਪਾਤਸ਼ਾਹ ਦੇ ਉਸਤਤ ਕੀਤੀ ਭੱਟਾ। ਸੋ ਗੁਰੂ ਸਾਹਿਬ ਜੀ ਦੇ ਵਿੱਚ ਅੱਜ ਵੀ ਆਪਾਂ ਦਰਸ਼ਨ ਕਰਦੇ ਹਾਂ ਦਸਾਂ ਪਾਤਸ਼ਾਹੀਆਂ ਦੇ। ਆਓ ਕਰੋ ਕਿਰਪਾ, ਬਖਸ਼ੋ ਆਸੀਸ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਨਮਸਕਾਰ ਕਰਦੇ ਹਾਂ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਹਿਲਾਂ ਮੇਰੇ ਸਾਥੀ ਭਾਈ ਜਗਦੀਪ ਸਿੰਘ ਤੇ ਪ੍ਰਗਟ ਸਿੰਘ, ਇਹਨਾਂ ਤੋਂ ਇੱਕ ਇੱਕ ਸ਼ਬਦ ਸੁਣੋ, ਫਿਰ ਆਪਾਂ ਇਤਿਹਾਸ ਜਿਹੜਾ ਛੇਵੇਂ ਸਤਿਗੁਰਾਂ ਦਾ ਕਹਾਂਗੇ। ਕਿਉਂਕਿ ਜਿੱਥੇ ਅੱਜ ਮੱਸਿਆ ਦਾ ਪਵਿੱਤਰ ਦਿਹਾੜਾ, ਅੱਜ ਦੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਹੈ, ਛੇਵੇਂ ਸਤਿਗੁਰਾਂ ਨੇ ਕਿਰਪਾ ਕੀਤੀ। ਸੋ ਆਓ ਧਿਆਨ ਦੇ ਕੇ ਪਹਿਲਾਂ ਸ਼ਬਦ ਸੁਣੋ, ਫਿਰ ਵਿਚਾਰ ਪੇਸ਼ ਕਰਾਂਗੇ। ਆਓ ਜੀ। ਜੀ ਮੈਂ ਜਿਸ ਵੇਲੇ, ਜੀ ਮੈਂ ਜਿਸ ਵੇਲੇ ਤੁਹਾਡੇ ਹੁਣ ਮਿਲੇ, ਮੈਂ ਤੁਹਾਡਾ ਗੁਰੂ ਜੀ ਵਸਲ ਦੀਦਾਰ ਮੰਗਾ, ਨਾ ਮੈਂ ਮਾਣ ਚਾਹੁੰਦਾ ਨਾ ਮੈਂ ਸ਼ਾਨ ਚਾਹੁੰਦਾ ਨਾ ਮੈਂ ਸਵਰਗ ਤੇ ਮੁਕਤ ਦੁਆਰ ਮੰਗਾ, ਤੁਹਾਡੇ ਬਚਨ ਦਾਰ ਹੈ ਸਤਕਾਰ ਬਣਿਆ, ਥੋਥੋ ਕੁਝ ਨਾ ਹੋਰ ਦਤਾਰ ਮੰਗਾ, ਖੁਸ਼ ਹੋ ਕੇ ਜੇ ਮਿਲੋ ਦਰਬਾਰ ਸਿੰਘਾ, ਮੈਂ ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ, ਮੈਂ ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ, ਸਭ ਯਾਦ ਤੋਂ ਗੁਰੂ ਦੀ ਯਾਦ ਵੱਡੀ, ਦਇਆ ਵੱਡੀ ਹੈ ਪਾਰੀ ਉਪਕਾਰ ਨਾਲੋਂ, ਭਾਵੇਂ ਕਿਤਨੇ ਵੇਦ ਪੁਰਾਣ ਪੜੀਏ, ਅਮਲ ਵੱਡਾ ਹੈ ਸੋਚ ਵਿਚਾਰ ਨਾਲੋਂ, ਵਿੱਚ ਆ ਗਏ ਨੇ ਸਤਕਾਰ ਸਾਰੇ, ਬਚਨ ਮੰਨਣਾ ਵੱਡਾ ਸਤਕਾਰ ਨਾਲੋਂ, ਇਹ ਤੂੰ ਹੋਰ ਨੀ ਆਨੰਦ ਦਰਬਾਰ ਸਿੰਘਾ,
इंतजार में आनंद दीदार नालो इंतजार में आनंद दीदार नालो इंतजार में आनंद दीदार नालो। ये जो रहमता स्वामी दरबारा सिंह महाराज स्वामी जोरा सिंह जी महाराज रहमत करके ते छेवें सतगुरु पातशाह दे वरदान धन श्री गुरु अर्जन देव पातशाह लई पढ़े सोहणे शब्द एक विद्वान लिखता है पंचम पातशाह दे बचन सतगुरां ने कहा सी चंदू नूं कहिंदे मेरी सदा को दबाना मुमकिन है। सदा कहिंदे ने आवाज नूं ओ सतगुर कहिंदे मेरी सदा को दबाना मुमकिन है मगर बदलते वक्त की रफ्तार कौन रोकेगा। जेड़ा वक्त बदलना वो उदे हुक्म च बदलना उन्नू कोई बंदा रोक नहीं सकता। फसीले आतशो आहन बहुत बुलंद सही भावे तुसी तख्तो ताजा दे मालिक बुलंद आ फौजा ने पर कहिंदे मगर हयात की ललकार कौन रोकेगा। जेड़ी सच दी आवाज है ओनू कोई चाह के भी नहीं रोक सकता। इस करके अखीर विचो लिखदा कहिंदा मेरे ख्यालों की परवाज रोकने वालों पंचम पातशाह दे बचन मेरे ख्यालों की परवाज रोकने वालों हर गोबिंद की तलवार कौन रोकेगा। बीजा दो समा आओ दो तलवारां पैणनियां उन्नू कौन रोकू। लो इतो आ बेनती सुनो भी पंचम पातशाह जद शहीद हो गए पंज सिख वापस आए बाबा बुढ़ा साहब भाई गुरदास माता गंगा जी गुरु हरगोबिंद साहब ए सेवादार सब खड़े ने उन्हां पंजा सिखां ने आके ये बेनती की सी छेवें सतगुरां नूं भी पंजवें सतगुरां दे बचन ने। उस तो बाद जे आपां सोचांगे भी सतगुरां ने अकाल तख्त की रचना भी की अज सिरजना दिवस है अकाल तख्त साहब का अकाल तख्त साहब की सिरजना भी की मीरी पीरी दियां तो कृपाना भी पैंदियां पर पहला इउं दस्या भी छेवें सतगुरु गुरु हरगोबिंद साहब ने ना नाल बाबा बुढ़ा साहब जी ते भाई गुरदास नूं नाल लिया कुछ सेवादार होर भी चले गए किथे जिथे अज आपां दर्शन करदे आं अकाल तख्त साहब दे। शहनशाह कहन लगे बाबा बुढ़ा साहब जी नूं इशारा करके बाबा जी एक विचार पेश करा। बाबा बुढ़ा साहब जी कहिंदे सतगुरु थोड़े मुख चो निकलिया होया एक शब्द गुरु नानक जी का शब्द है आप हुक्म करो। शहनशाह कहन लगे गुरु हरगोबिंद साहब बाबा जी आ संसार दे विच किन्ने राजां दे तख्त ने पर किसे तख्त तो जे कोई सच बोलता परमात्मा दे नाम जपन वालियां नूं सच बोलन वालियां नूं भी सजा दित्ती गई गरीबां ते मजलूमां नूं बेइंसाफी मिली। राजां दे तख्त हुंदे ने कि उस तख्त तो किसी गरीब नूं मजलूम नूं किसी सच की आवाज देन वाले नूं इंसाफ मिले पर इन्हां राजां दे तख्त तो मिली बेइंसाफी। शहनशाह गुरु हरगोबिंद साहब कहिंदे बाबा बुढ़ा साहब जी मैं एक ऐसा तख्त रचना चाहुंदा जिहड़ी तख्त ते आके जिथे किसे नूं इंसाफ राजां ते तख्त तो नहीं मिलिया गरीबां नूं मजलूमां नूं सच दी आवाज उठाउण वालियां नूं ओह बेइंसाफ होया उहनां दे नाल जिहड़ा सच्चा ते सुच्चा इंसाफ है ओह ऐसा तख्त रचावांगा इत्थे सच्चे ते सुच्चे इंसाफ होया करनगे। जिवें स्वामी जी ने लिखिया ना जिथे होण इंसाफ दरबार सिंह तेरे जही ना सची सरकार कोई। सतगुरु कहिंदे ऐसा तख्त रचांगा राजां दे तख्तों जेडे लोग ऐ बेइंसाफ हो के ना डामांडोल हो गए
ਉਹਨਾਂ ਨੂੰ ਇਨਸਾਫ ਮੇਰੇ ਤਖਤ ਤੋਂ ਮਿਲੋ। ਫਿਰ ਗੱਲ ਆਈ ਵੀ ਇਸ ਤਖਤ ਦਾ ਨਾਂ ਕੀ ਰੱਖਿਆ ਜਾਵੇ। ਹੁਣ ਇਉਂ ਵਿਚਾਰ ਦੱਸਿਆ ਵੀ ਬਾਬਾ ਬੁੱਢਾ ਸਾਹਿਬ ਜੀ ਭਾਈ ਗੁਰਦਾਸ ਜੀ ਤੋਂ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨੀਂਹ ਰੱਖਣ ਤੋਂ ਪਹਿਲਾਂ ਇਹ ਬਚਨ ਕਹੇ। ਅਕਾਲ ਤਖਤ ਸਾਹਿਬ ਦੀ ਨੀਂਹ ਰੱਖਣ ਤੋਂ ਪਹਿਲਾਂ ਕੀ ਕਹਿੰਦੇ ਨੇ ਮਹਾਰਾਜ? ਕਹਿੰਦੇ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਨੂੰ ਕਹਿੰਦੇ, ਇੱਕ ਸਮਾਂ ਉਹ ਜਿਹੜਾ ਲੰਘ ਗਿਆ ਤੇ ਇੱਕ ਸਮਾਂ ਉਹ ਜਿਹੜਾ ਆਉਣਾ। ਇੱਕ ਹੀ ਸ਼ਬਦ ਹੈ, ਅਰਥ ਇਹਦੇ ਦੋ ਬਣਦੇ ਨੇ। ਇੱਕ ਕੱਲ ਜਿਹੜਾ ਲੰਘ ਗਿਆ, ਜਿਹੜਾ ਲੰਘ ਗਿਆ ਉਹ ਵੀ ਆਪਣੇ ਹੱਥ ਵਿੱਚ ਨਹੀਂ, ਤੇ ਜਿਹੜਾ ਕੱਲ ਆਉਣਾ ਤੇ ਆਉਣ ਵਾਲੇ ਦਾ ਭਰੋਸਾ ਕੀ? ਮਹਾਰਾਜ ਕਹਿੰਦੇ, ਜਿਹੜਾ ਲੰਘ ਗਿਆ ਉਹ ਵੀ ਹੱਥ ਵਿੱਚ ਨਹੀਂ ਤੇ ਜਿਹੜਾ ਆਉਣ ਵਾਲਾ ਸਮਾਂ ਉਹਦਾ ਭਰੋਸਾ ਕੀ? ਤੇ ਕੱਲ ਤੇ ਕਾਲ ਵਿੱਚ ਕੋਈ ਫਰਕ ਨਹੀਂ। ਤੇ ਸਤਿਗੁਰੂ ਕਹਿੰਦੇ, ਜਿਹੜਾ ਕਾਲ ਹੈ ਸਮਾਂ ਇਹ ਹਰ ਇੱਕ ਨੂੰ ਖਾਂਦਾ ਤੇ ਹਰ ਇੱਕ ਨੂੰ ਖਾਵੇਗਾ। ਪਰ ਸਤਿਗੁਰੂ ਕਹਿਣ ਲੱਗੇ, ਗੁਰੂ ਹਰਗੋਬਿੰਦ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ, ਇਸ ਤਖਤ ਦੀ ਜਿਹਦੀ ਨਿਉਂ ਮੈਂ ਰੱਖਣ ਲੱਗਿਆ ਤੈਨੂੰ ਬਣਾਵੋਗੇ ਤੁਸੀਂ? ਕਿਉਂਕਿ ਗੁਰੂ ਬਿਲਾਸ ਵਿੱਚ ਜ਼ਿਕਰ ਮਿਲਦਾ, ਕਹਿੰਦੇ ਕਿਸੇ ਰਾਜ ਨੇ ਹੱਥ ਲਗਾਇਓ, ਕਹਿੰਦੇ ਕਿਸੇ ਮਿਸਤਰੀ ਨੂੰ ਨਹੀਂ ਲਾਇਆ, ਕਿਸੇ ਰਾਜ ਨੇ ਹੱਥ ਲਗਾਇਓ ਬੁੱਢੇ ਔਰ ਗੁਰਦਾਸ ਬਣਾਇਓ। ਮਹਾਰਾਜ ਕਹਿੰਦੇ, ਜਿਹੜੇ ਤਖਤ ਦੀ ਮੈਂ ਨੀਂਹ ਰੱਖਣ ਲੱਗਿਆ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ, ਤੁਸੀਂ ਇਸ ਤਖਤ ਨੂੰ ਬਣਾਓਗੇ, ਇਸ ਤਖਤ ਦਾ ਨਾਂ ਹੋਵੇਗਾ ਅਕਾਲ ਦਾ ਤਖਤ, ਜਿੱਤੇ ਕਾਲ ਕਦੇ ਆ ਹੀ ਨਹੀਂ ਸਕਦਾ, ਇਹ ਜੁਗਾ ਜੁਗਾ ਤੱਕ ਰਹੇਗਾ। ਅਕਾਲ ਦਾ ਤਖਤ ਉਹ ਅੱਜ ਸਿਰਜਣਾ ਦਿਵਸ ਹੈ। ਪਹਿਲਾਂ ਅਕਾਲ ਬੁੰਗਾ ਵੀ ਕਿਹਾ ਜਾਂਦਾ ਸੀ, ਥੜਾ ਸਾਹਿਬ ਵੀ ਕਹਿੰਦੇ ਸੀ। ਅਕਾਲ ਤਖਤ ਸਾਹਿਬ ਦੀ ਸਿਰਜਣਾ ਸਤਿਗੁਰੂ ਕਰਦੇ ਨੇ। ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਜੀ ਨੇ ਸੇਵਾ ਕੀਤੀ। ਜਦ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਹੋਈ, ਛੇਵੇਂ ਸਤਿਗੁਰੂ ਪਾਤਸ਼ਾਹ ਤਖਤ ਤੇ ਬਿਰਾਜਦੇ ਨੇ। ਗੁਰਮੁਖੋ, ਸੁਰ ਸਿੰਘ ਪਿੰਡ ਦੇ ਦੋ ਢਾਡੀ, ਇੱਕ ਦਾ ਨਾਂ ਹੈ ਨੱਥਾ ਤੇ ਅਬਦੁੱਲਾ, ਦੋਨੋਂ ਸਕੇ ਭਰਾ ਨੇ। ਇੱਕ ਸਰੰਗੀ ਵਜਾਉਂਦਾ, ਇੱਕ ਢੱਡ ਵਜਾਉਂਦਾ, ਦੋਨੋਂ ਆ ਗਏ। ਉਹਨਾਂ ਨੇ ਆ ਕੇ ਨਾ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਸਤਤ ਵਿੱਚ ਸ਼ਬਦ ਕਹੇ। ਸ਼ਬਦ ਕੀ ਕਹੇ? ਕਹਿੰਦੇ, ਸੱਚਾ ਤਖਤ ਸਹਾਇਓ ਸ਼੍ਰੀ ਗੁਰੂ ਪਾਏ ਕੈ, ਸ਼ਬ ਵਰਨੀ ਨਾ ਜਾਏ ਕਹੂੰ ਕਿਆ ਗਾਏ ਕੈ, ਰਬ ਸਸ ਭੈ ਮਲੀਨ ਸੋ ਦਰਸ਼ ਦਿਖਾਏ ਕੈ, ਸ਼੍ਰੀ ਗੁਰੂ ਤਖਤ ਬਿਰਾਜੇ ਪ੍ਰਭੂ ਧਿਆਏ ਕੈ, ਮੀਰ ਅਬਦੁੱਲ ਔਰ ਨੱਥ ਜਸ ਕਹੋ ਬਣਾਏ ਕੈ। ਜਦ ਇਹਨਾਂ ਨੇ ਵਾਰ ਗਾਈ ਨਾ ਸਤਿਗੁਰਾਂ ਦੇ ਜਸ ਵਿੱਚ, ਤੇ ਇੱਕ ਸੰਗਤ ਆਈ ਸੇਵਾਦਾਰ, ਉਹਨਾਂ ਨੇ ਹਾਥੀ ਭੇਟਾ ਕੀਤਾ ਸਤਿਗੁਰਾਂ ਨੂੰ, ਛੇਵੇਂ ਪਾਤਸ਼ਾਹ ਨੂੰ। ਛੇਵੇਂ ਪਾਤਸ਼ਾਹ ਨੱਥੇ ਤੇ ਅਬਦੁੱਲੇ ਤੇ ਇੰਨੇ ਖੁਸ਼ ਹੋਏ ਵਾਰ ਸੁਣ ਕੇ। ਮਹਾਰਾਜ ਕਹਿੰਦੇ, ਆਹ ਜਿਹੜਾ ਹਾਥੀ ਕਿਸੇ ਨੇ ਭੇਟਾ ਕੀਤਾ ਨਾ ਸੰਗਤ ਚੋਂ, ਨੱਥੇ ਤੇ ਅਬਦੁੱਲੇ ਨੂੰ ਕਹਿੰਦੇ ਤੁਸੀਂ ਲੈ ਜਾਓ, ਤੁਸੀਂ ਇਹ ਤੇ ਸਵਾਰੀ ਕਰਕੇ ਆਇਆ ਕਰੋਗੇ ਜਦ ਗਾਉਣ ਆਵੋਗੇ। ਇੰਨਾ ਸਤਿਕਾਰ ਦਿੱਤਾ। ਉਦੋਂ ਵੀ ਵਾਰ ਗਾਈ ਨੱਥੇ ਤੇ ਅਬਦੁੱਲੇ ਨੇ, ਵਾਰ ਫੇਰ ਗਾਈ। ਉਹ ਕਦੋਂ ਗਾਈ? ਜਦ ਛੇਵੇਂ ਸਤਿਗੁਰਾਂ ਨੇ ਮੀਰੀ ਪੀਰੀ ਦੀਆਂ ਕਿਰਪਾਨਾਂ ਪਹਿਨਿਆ। ਮੈਂ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਲਊਂ, ਪਰ ਇੱਥੋਂ ਧਿਆਨ ਦੇ ਕੇ ਬੇਨਤੀ ਸੁਣਿਓ। ਕਹਿੰਦੇ ਨੇ, ਅਕਾਲ ਦਾ ਤਖਤ ਰਚ ਦਿੱਤਾ ਗਿਆ, ਸਤਿਗੁਰੂ ਬਿਰਾਜ ਗਏ, ਇਨਸਾਫ ਹੋਣ ਲੱਗੇ। ਕਹਿੰਦੇ ਨੇ, ਸਮਾਂ ਆ ਗਿਆ, 11-12 ਸਾਲ ਦੀ ਆਰਜੂ ਸ਼ਹਿਨ ਸ਼ਾਹ ਦੀ ਹੈ। ਬਾਬਾ ਬੁੱਢਾ ਸਾਹਿਬ ਜੀ ਆਏ। ਹੁਣ ਇੱਥੇ ਕੇ ਵੀ ਭੁਲੇਖਾ, ਕਈ ਵਾਰੀ ਮਨ ਵਿੱਚ ਇਹ ਹੁੰਦਾ ਵੀ ਬਾਬਾ ਬੁੱਢਾ ਸਾਹਿਬ ਜੀ ਤੋਂ ਭੁੱਲ ਹੋ ਗਈ। ਨਹੀਂ, ਜਿਨ੍ਹਾਂ ਦੇ ਬਚਨਾਂ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਹੋਇਆ, ਜਿਨ੍ਹਾਂ ਨੂੰ ਗੁਰੂ ਕੀ ਵੰਡਾਲੀ ਪੰਜਵੇਂ ਸਤਿਗੁਰਾਂ ਨੇ ਬੁਲਾਇਆ ਤੇ ਗੋਦ ਵਿੱਚ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਨਾਂ ਆਪ ਹਰਗੋਬਿੰਦ ਰੱਖਿਆ, ਤੇ ਜਿਨ੍ਹਾਂ ਨੇ ਵਰਦਾਨ ਹੀ ਪਹਿਲਾਂ ਦੇ ਤੇ ਵੀ ਜ਼ਾਲਮਾਂ ਦੇ ਸਿਰ ਭੰਨਿਆ ਕਰੋ ਜਿਵੇਂ ਗੰਢਾ ਭੰਨਦੇ ਆ, ਉਹਨਾਂ ਤੋਂ ਭੁੱਲ ਹੋ ਗਈ? ਨਹੀਂ, ਉਹ ਤਾਂ ਗੁਰੂ ਨਾਨਕ ਦੀ ਰਜਾ ਹੀ ਐਸੀ ਸੀ। ਇੱਕ ਕਮਾਲ ਦੀ ਗੱਲ ਹੋਰ ਸੋਚ ਗਏ ਆਪਾਂ, ਬਾਬਾ ਬੁੱਢਾ ਸਾਹਿਬ ਜੀ ਉਹਨਾਂ ਨੇ ਤਿੰਨ ਚੀਜ਼ਾਂ ਦੇਖੀਆਂ, ਤਿੰਨ। ਪਹਿਲੀ ਕੁਰਬਾਨੀ,
दूसरी गुरबाणी जिहड़ी गुरबाणी रची पंजवें सतगुरां ने और गुरबाणी रचदिआं नूं सतगुरां नूं देखिआ बाबा बुड्ढा साहिब जी ने पर पंचम पातशाह की कुरबानी देखी ते अज मीरी पीरी दीआं जद कुरबाना पहनाउंदे ने ते उह समें बाबा बुड्ढा साहिब जी ने शस्त्रां दा युग भी वेखणा जद मीरी पीरी दीआं दो कुरबाना पहनियां कहिंदे ने इत्थों फिर सतगुरां ने आवाज दित्ता संगत नूं कहिंदे मैनूं सोना चांदी नहीं चाहीदा मैनूं चाहीदे ने असव घोड़े लियाओ नेजे लियाओ तलवारां खंडे लैके आओ कीमती जवानियां मैनूं चाहीदियां ने नौजवान पुत्तर एक एक भेटा कर जो गुरु नानक दे नाम ते लो जद आवाज आई ना तो इत्थों फिर घबराए सी बाबा पिरथी चंद करम चंद मेहरबान ते चंदू चंदू चलिया गया सी दिल्ली इन्हां सब ने इकट्ठे होके विचार बनाई भी छेवें सतगुरां ने तखत भी रचता अकाल दा तखत मीरी पीरी दियां कृपाना भी पहन लईआं दो एक मीरी दी ते एक पीरी दी इत्थे का बेनती सुनियो कईआं ने उस समें भी रौला पाया कहिंदे मीरी पीरी दीआं कृपाना क्यों पहनियां पहले गुरु बाणी पढ़दे सी कृपाना पहनण दी की लोड़ सी पर उत्थे नथे अब्दुल्ले ने वार गाई ते भाई गुरदास ने कलम उठा के कहा सी कहिंदे लोको गल सुनो रौला ना पाओ एक फसल है वह फसल दी वास्ते आपां कंडियां दी वाड़ करदे आं कादे वास्ते घर दे बाग बगीचे नूं वाड़ करदे आं कंडियां दी कादे वास्ते अपने घर विच साजो समान नूं सांभण वास्ते जिंदे ते थाले लाउणे हो ओ कादे वास्ते ओ कहिंदे ताके उहनूं कोई लुट ना सके कोई हथ ना पा सके ते भाई गुरदास जी ने कलम उठा के कहा कहिंदे मेरे सतगुरु गुरु हरगोबिंद साहिब जी ने यह सोचिया कि गुरु नानक दी फुलवाड़ी नूं कोई हथ ना पा सके इस करके मैं शस्त्रां दी वाड़ करके जावां मीरी पीरी दीआं कुरबानां पहनियां नथे अब्दुल्ले ने फिर वार गाई की किया कहिंदे दो तलवारां बद्धियां एक मीरी दी एक पीर दी एक अजमत दी एक राज दी एक राखी करे वजीर दी आखिर ते क्या पग तेरी की जहांगीर दी क्योंकि मौके दा बादशाह दिल्ली दे तख्त ते जहांगीर सी कहिंदे जहांगीर दी पग सतगुरु आप जी दी दस्तार दा की मुकाबला आपदा काल दे अकाल पुरख दा सरूप लो इन्हां ने जद कीती ना शिकायत भरे दरबार विच जाके जहांगीर दे कोले उस समय दी वार्ता सुनो वो कहिंदे लखा सूरमे उन्होंने भर्ती कर ले जंगा जुदा दियां हुंदियां ने ट्रेनिंगां आ दिल्ली राजधानी का तख्ता हिलाउणगे राजा तैनूं कोई खबर नहीं पिरथी चंद मेहरबान चंदू ते उहदा पुत्र करमचंद सारे इकट्ठे हो के सतगुरां दी चढ़दी कला वेख के घबरा के जहांगीर कोले जाके दिल्ली दे तख्त एक आवाज देखा पड़ा हे जहांगीर कोले जाके आखदा करम चंद जहांगीर कोले जाके आखदा करम चंद छेवें पातशाह जी कोई पाना वरतौणगे सूरमे करे ने लखा परती पंजाब बिचो सूरमे करे ने लखा परती पंजाब बिचो फौज कीती त्यार कोई मोर्चा लगाउणगे हाथी घोड़े शाही सेना जंग दा बिगाला बजे हाथी घोड़े शाही सेना जंग दा बिगाला बजे खैर नी रहूगी हथ काल जे नो पाउणगे ओए अमर सारा बच्चा उन्हां दी कचहरी लगे अमृत सारा बच्चा उन्हां दी कचहरी लगे फैसले करन चंदा नवा ही चढ़ाउणगे मालवा दुआबा माचा चुकिया पंजाब सारा मालवा दुआबा माचा चुकिया पंजाब सारा दिल्ली राज
ਧਨੀ ਦਾਏ ਤਾਕਤ ਹਲਾਉਣਗੇ ਕਤਰੇ ਨੇ ਸੱਜੇ ਖੱਬੇ ਦੋਵੇ ਕਿਰਪਾਨਾ ਉਹਦੇ ਕਤਰੇ ਨੇ ਸੱਜੇ ਖੱਬੇ ਦੋਵੇ ਕਿਰਪਾਨਾ ਉਹਦੇ ਮੀਰੀ ਪੀਰੀ ਵਾਲਾ ਜਾਗਾ ਚੰਡਾ ਚਲਵਾਉਣਗੇ ਪੁੱਛ ਲੋ ਬਰਾੜ ਨੂੰ ਜੇ ਸਾਡੇ ਤੇ ਯਕੀਨ ਹੈ ਨੀ ਪੁੱਛ ਲੋ ਬਰਾੜ ਨੂੰ ਜੇ ਸਾਡੇ ਤੇ ਯਕੀਨ ਹੈ ਨੀ ਗੁਰੂ ਨਾਨਕ ਦੇ ਸਿੱਖਾਂ ਸੱਚੀਆਂ ਸੁਣਾਉਣਗੇ ਹਾਂ ਇਹਨਾਂ ਨੇ ਨਾ ਇਕੱਠੇ ਹੋ ਕੇ ਆਵਾਜ਼ ਦਿੱਤਾ ਜਹਾਂਗੀਰ ਕੋਲੇ ਜਾ ਕੇ ਸ਼ਹਿਨਸ਼ਾਹ ਦੀ ਚੜ੍ਹਦੀ ਕਲਾ ਵੇਖੀ ਇਹਨਾਂ ਨੇ ਉਹ ਜਹਾਂਗੀਰ ਕਹਿੰਦਾ ਘਬਰਾਏ ਹੋ ਕੀ ਗੱਲ ਹੋਈ ਉਹ ਜਹਾਂਗੀਰ ਕਹਿੰਦਾ ਘਬਰਾਉਣ ਵਾਲੀ ਐਸੀ ਗੱਲ ਕੀ ਉਹ ਕਹਿੰਦੇ ਜੀ ਛੇਵੇਂ ਸਤਿਗੁਰਾਂ ਨੇ ਇੱਕ ਤਾਂ ਰਚਤਾ ਅਕਾਲ ਤਖਤ ਜਿੱਥੇ ਸੱਚੇ ਸੁੱਚੇ ਉਹ ਫੈਸਲੇ ਕਰਿਆ ਕਰਨਗੇ ਹੁਣ ਤੁਹਾਡੇ ਤਖਤੋ ਤਾਜ ਦੀ ਕੋਈ ਕੀਮਤ ਨਹੀਂ ਰਹਿ ਗਈ ਉਹਨਾਂ ਸਾਹਮਣੇ ਦੂਸਰਾ ਪਹਿਲੇ ਗੁਰੂ ਪੜ੍ਹਦੇ ਸੀ ਬਾਣੀ ਸ਼ਾਂਤ ਰਹਿੰਦੇ ਸੀ ਇਹਨਾਂ ਨੇ ਪਹਿਨੀਆਂ ਨੇ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਲੋ ਇੱਥੇ ਇੱਕ ਬੇਨਤੀ ਸੁਣੋ ਮੀਰੀ ਤੇ ਪੀਰੀ ਮੀਰੀ ਦਾ ਭਾਵ ਤਾਂ ਇਹ ਹੈ ਵੀ ਬਾਹਰਲੇ ਜਿਹੜੇ ਦੁਸ਼ਮਣ ਨੇ ਜ਼ਾਲਮ ਨੇ ਉਹਨਾਂ ਨੂੰ ਖਤਮ ਕਰਨ ਵਾਸਤੇ ਮੀਰੀ ਦਾ ਭਾਵ ਹੁੰਦਾ ਮੀਰ ਦਾ ਭਾਵ ਬਾਦਸ਼ਾਹ ਜਿਹੜੀ ਮੀਰੀ ਹੈ ਉਹ ਬਾਦਸ਼ਾਹੀ ਦੀ ਤਲਵਾਰ ਹੈ ਕਿਰਪਾਨ ਹੁਣ ਪੀਰੀ ਦੀ ਕਿਰਪਾਨ ਪਹਿਨੀ ਸਤਿਗੁਰਾਂ ਨੇ ਪੀਰੀ ਦੀ ਕਿਰਪਾਨ ਪਹਿਨੀ ਕਈ ਵਾਰੀ ਮਨ ਵਿੱਚ ਆਉਂਦਾ ਕਈ ਵਿਚਾਰ ਕਰਦੇ ਨੇ ਵੀ ਪੀਰੀ ਦੀ ਕਿਰਪਾਨ ਪਹਿਨੀ ਕਿਉਂ ਮੀਰੀ ਦੀ ਤਾਂ ਪਹਿਨੀ ਵੀ ਬਾਹਰਲੇ ਜ਼ਾਲਮਾਂ ਦਾ ਖਾਤਮਾ ਕਰਨਾ ਸੀ ਠੀਕ ਪਰ ਪੀਰੀ ਦੀ ਕਿਰਪਾਨ ਕਿਉਂ ਇੱਥੇ ਕਮਾਲ ਦੀ ਗੱਲ ਤਾਂ ਇਹ ਕਿ ਇੱਥੇ ਪੀਰੀ ਦਾ ਭਾਵ ਹੈ ਗੁਰੂ ਦਾ ਸ਼ਬਦ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣੇ ਜੀ ਤੇ ਕਿਰਪਾ ਕੀਤੀ ਨਾ ਆਪਣਾ ਅੰਗਦ ਬਣਾ ਲਿਆ ਉਹ ਸ਼ਬਦ ਉਹ ਇੱਕ ਪੀਰੀ ਦੀ ਤਲਵਾਰ ਜਿਵੇਂ ਕਬੀਰ ਸਾਹਿਬ ਜੀ ਕਹਿੰਦੇ ਨੇ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੇ ਜੇ ਸ਼ੇਕ ਤੇ ਬਾਬਾ ਸ਼ੇਖ ਫਰੀਦ ਸਾਹਿਬ ਜੀ ਕਹਿੰਦੇ ਨੇ ਕਹਿੰਦੇ ਵਾਟ ਹਮਾਰੀ ਖਰੀ ਅਡੀਨੀ ਕਹਿੰਦੇ ਨੇ ਐਸੀ ਵਾਟ ਹੈ ਔਖੀ ਕੈਸੀ ਖੰਨਿਓ ਤਿੱਖੀ ਬਹੁਤ ਪੀਣੀ ਇਸ ਉੱਪਰ ਹੈ ਮਾਰਗ ਮੇਰਾ ਸ਼ੇਖ ਫਰੀਦਾ ਪੰਧ ਸੰਭਾਰ ਸਵੇਰਾ ਅੰਦਰਲੀ ਗੱਲ ਮਹਾਰਾਜ ਛੇਵੇਂ ਸਤਿਗੁਰੂ ਪਾਤਸ਼ਾਹ ਨੇ ਭਗਤੀ ਦੇ ਨਾਲ ਨਾਲ ਸ਼ਕਤੀ ਨੂੰ ਲੈ ਕੇ ਆਉਂਦਾ ਇਹ ਨਹੀਂ ਵੀ ਭਗਤੀ ਛੱਡ ਕੇ ਇਕੱਲੀ ਸ਼ਕਤੀ ਲਿਆਉਂਦੀ ਨਹੀਂ ਭਗਤੀ ਨੂੰ ਧਰਮ ਨੂੰ ਮੂਹਰੇ ਰੱਖਿਆ ਰਾਜਨੀਤੀ ਨੂੰ ਪਿੱਛੇ ਇੱਕ ਕਮਾਲ ਦੀ ਗੱਲ ਹੋਰ ਉਹ ਇੱਕ ਮਸੱਲੇ 'ਤੇ ਬੈਠਾ ਇੱਕ ਕਾਜੀ ਪੜ੍ਹੇ ਨਮਾਜ਼ ਇੱਕ ਕੋਲ ਦੀ ਜਾਂਦਾ ਸੀ ਉਹਦਾ ਮਿੱਤਰ ਪਿਆਰਾ ਸੀ ਉਹ ਕਹਿੰਦਾ ਉਹ ਤੂੰ ਮਸੱਲੇ 'ਤੇ ਬੈਠਾ ਨਮਾਜ਼ ਪੜ੍ਹਦਾ ਤੈਨੂੰ ਕੋਈ ਪਤਾ ਨਹੀਂ ਕਹਿੰਦਾ ਕੀ ਹੋਇਆ ਕਹਿੰਦਾ ਮਸੱਲੇ ਕੋ ਵੇਚ ਕਰ ਖੰਜਰ ਖਰੀਦ ਇਹ ਬੇਅਕਲ ਸੂਫੀ ਉਹ ਕਹਿੰਦਾ ਕਿਉਂ ਕਹਿੰਦਾ ਟਕਰਾਣੇ ਕੋ ਹੈ ਤੇਰੀ ਫਕੀਰੀ ਸੇ ਸ਼ਹਿਨਸ਼ਾਹੀ ਕਹਿੰਦਾ ਤੇਰੀ ਫਕੀਰੀ ਨਾਲ ਸ਼ਹਿਨਸ਼ਾਹੀ ਟਕਰਾਉਣ ਨੂੰ ਤਿਆਰ ਹੈ ਤੂੰ ਆ ਮਸੱਲੇ 'ਤੇ ਬੈਠਾ ਮਸੱਲੇ ਨਾਲ ਕੀ ਟਕਰਾ ਕਰੇਗਾ ਉਹ ਕਹਿੰਦਾ ਮਸਾਲਾ ਵੇਚ ਕਰ ਖੰਜਰ ਖਰੀਦ ਪਰ ਛੇਵੇਂ ਸਤਿਗੁਰਾਂ ਨੇ ਦੇਖੋ ਭਗਤੀ ਧਰਮ ਨੂੰ ਮੂਹਰੇ ਰੱਖਿਆ ਪਹਿਲੇ ਨੰਬਰ 'ਤੇ ਮੀਰੀ ਦੀ ਤਲਵਾਰ ਦੂਸਰੇ ਨੰਬਰ 'ਤੇ ਬਾਦਸ਼ਾਹੀ ਅੰਦਰਲੀ ਪਾਤਸ਼ਾਹੀ ਨਾਲ ਰੱਖੀ ਅੰਦਰਲੀ ਜਿੱਤ ਨਾਲ ਰੱਖੀ ਸਿੱਖਾਂ ਨੇ ਪੁੱਛਿਆ ਛੇਵੇਂ ਸਤਿਗੁਰਾਂ ਨੂੰ ਮਹਾਰਾਜ ਪੀਰੀ ਦੀ ਤਲਵਾਰ ਮਹਾਰਾਜ ਕਹਿੰਦੇ ਜਿਹਨਾਂ ਅੰਤਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰ ਦਿੱਤਾ ਐਸਾ ਕੌਣ ਕਲੀ ਰੇ ਕਹਿੰਦੇ ਪੀਰੀ ਦੀ ਤਲਵਾਰ ਹੈ ਅੰਦਰਲੀ ਪਾਤਸ਼ਾਹੀ ਨੂੰ ਜਿੱਤਣਾ ਤੇ ਜਿਹਨੇ ਅੰਦਰਲੀ ਪਾਤਸ਼ਾਹੀ ਨੂੰ ਜਿੱਤ ਲਿਆ ਆ ਬਾਹਰਲੀਆਂ ਬਾਦਸ਼ਾਹੀਆਂ ਉਹਦੇ ਪਿੱਛੇ ਤੁਰੀਆਂ ਫਿਰਦੀਆਂ
ਇਹ ਹੈ ਮੀਰੀ ਤੇ ਪੀਰੀ ਦੀ ਤਲਵਾਰ। ਪਹਿਲਾਂ ਤਖ਼ਤ ਰਚਿਆ ਅਕਾਲ ਦਾ ਤਖ਼ਤ, ਹੁਣ ਮੀਰੀ ਤੇ ਪੀਰੀ ਦੀ ਕਿਰਪਾ ਨੇ ਗੱਲ ਹੋਰ ਸੋਚਾਂਗੇ ਆਪਾਂ। ਚਾਰ ਯੁੱਧ ਕੀਤੇ ਸਤਿਗੁਰਾਂ ਨੇ, ਚਾਰ ਜੰਗ। ਮੀਰੀ ਦੀ ਤਲਵਾਰ ਬਾਦਸ਼ਾਹੀ ਵਾਲੀ ਉਹ ਵਰਤੀ, ਪਰ ਪੀਰੀ ਦੀ ਜਿਹੜੀ ਕਿਰਪਾਨ ਹੈ ਉਹ ਮਿਆਨ 'ਚ ਹੀ ਰਹੀ। ਇਹ ਫਿਰ ਕਿਤੇ ਸਮਾਂ ਮਿਲਿਆ ਆਪਾਂ ਇਹ ਵਿਚਾਰ ਪੇਸ਼ ਕਰਾਂਗੇ, ਬਹੁਤ ਗਹਿਰਾਈ ਵਾਲੀ। ਲੋ ਧਿਆਨ ਦੇ ਕੇ ਸਮਾਂ ਸੀਮਤ ਹੈ, ਇੱਥੇ ਕਵਿਤਾ ਸੁਣੋ ਸਾਥੀਆਂ ਤੋਂ। ਉਹ ਕਹਿੰਦੇ ਅਕਾਲ ਦਾ ਤਖ਼ਤ ਰਚਤਾ, ਚੰਦੂ ਕਹਿੰਦਾ ਸਤਿਗੁਰਾਂ ਨੇ ਮੀਰੀ ਪੀਰੀ ਦੀਆਂ ਕਿਰਪਾਨਾਂ ਪਹਿਨ ਲਈਆਂ, ਮਾਝਾ ਮਾਲਵਾ ਦੁਆਬਾ ਸਭ ਚਰਨਾਂ 'ਚ ਪੰਜਾਬ ਝੁੱਕ ਗਿਆ। ਉਹ ਸੂਰਮੇ ਉਹਨਾਂ ਭਰਤੀ ਕਰ ਲਏ, ਜੰਗਾਂ ਯੁੱਧਾਂ ਦੀਆਂ ਹੁੰਦੀਆਂ ਨੇ ਟ੍ਰੇਨਿੰਗਾਂ, ਆਪਣੇ ਫੈਸਲੇ ਉਹ ਆਪ ਲੈਂਦੇ ਨੇ। ਬਾਦਸ਼ਾਹ ਤੇਰੇ ਤਖ਼ਤ ਦੀ ਕੀ ਕੀਮਤ ਰਹਿ ਗਈ? ਉਹ ਕਹਿੰਦਾ ਅੱਛਾ। ਕਹਿੰਦਾ ਫੇਰ, ਕਹਿੰਦਾ ਸਤਿਗੁਰਾਂ ਨੂੰ ਬੁਲਾਓ ਇੱਥੇ, ਚੰਦੂ ਨੇ ਆਵਾਜ਼ ਦਿੱਤਾ। ਫਿਰ ਜਹਾਂਗੀਰ ਨੇ, ਇੱਕ ਤਾਂ ਸੀ ਉਹਦਾ ਵਜ਼ੀਰ ਜਿਹਦੇ ਹਰ ਗੱਲ ਮੰਨਦਾ ਸੀ, ਜਿਹਦਾ ਨਾਂ ਸੀ ਵਜ਼ੀਰ ਖਾਂ, ਇੱਕ ਸੀ ਕੁੰਚਤ ਬੇਗ, ਉਹਦਾ ਜਰਨੈਲ ਸੀ ਫੌਜਾਂ ਦਾ ਜਹਾਂਗੀਰ ਦੇ। ਉਹਨੇ ਫੌਜਾਂ ਦੇ ਦਿੱਤੀਆਂ ਕੁੰਚਤ ਬੇਗ ਨੂੰ, ਵਜ਼ੀਰ ਖਾਂ ਨੂੰ ਨਾਲ ਭੇਜਤਾ। ਵਜ਼ੀਰ ਖਾਂ ਕਹਿੰਦਾ ਜੀ ਪਹਿਲਾਂ ਦੇਖਾਂਗੇ ਅਸੀਂ ਮੌਕਾ ਵੀ ਉੱਥੋਂ ਦਾ ਕੈਸਾ ਦ੍ਰਿਸ਼ ਹੈ, ਸਤਿਗੁਰਾਂ ਦੇ ਦਰਸ਼ਨ ਕਰਾਂਗੇ, ਸੰਗਤ ਦੇਖਾਂਗੇ, ਵੀ ਜੇ ਗੱਲਬਾਤ ਕਰਕੇ ਸਰਦਾ ਹੋਇਆ ਆਪਾਂ ਯੁੱਧ ਨਹੀਂ ਕਰਦੇ। ਉਹ ਕਹਿੰਦਾ ਠੀਕ, ਵਜ਼ੀਰ ਚੰਗੇ ਹੋਣ, ਬਹੁਤ ਵੱਡੀਆਂ ਲੜਾਈਆਂ ਜਿਹੜੀਆਂ ਉਹ ਜ਼ਬਾਨ ਦੇ ਨਾਲ ਹੀ ਰੋਕੀਆਂ ਜਾਂਦੀਆਂ ਨੇ। ਹੁਣ ਕੁੰਚਤ ਬੇਗ ਅਤੇ ਵਜ਼ੀਰ ਖਾਂ ਜਦ ਪਹੁੰਚੇ ਨਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਿੱਲੀ ਤੋਂ, ਅਤੇ ਜਦ ਗਏ ਦਰਬਾਰ 'ਚ, ਕੁੰਚਤ ਬੇਗ ਨੇ ਤਾਂ ਦੇਖਿਆ ਸੀ ਸਤਿਗੁਰਾਂ ਨੂੰ, ਕਹਿੰਦਾ ਆ ਮੀਰੀ ਪੀਰੀ ਦੀਆਂ ਕਿਰਪਾਨਾਂ, ਆ ਬਾਦਸ਼ਾਹੀ ਪਹਿਰਾਵਾ, ਬਈ ਆਪਾਂ ਨੂੰ ਯੁੱਧ ਤਾਂ ਕਰਨਾ ਪਊ। ਵਜ਼ੀਰ ਖਾਂ ਨੂੰ ਕਹਿੰਦਾ ਜਾਂਦਾ ਜਾਂਦਾ, ਜਿਵੇਂ ਆਪਾਂ ਰਸਤੇ 'ਚ ਆਉਂਦੇ ਨਾ ਨਮਸਕਾਰ ਕਰਨ, ਇੱਦਾਂ ਆਉਂਦੇ ਆਉਂਦੇ ਵਿਚਾਰ ਕਰਦੇ ਆ। ਵਜ਼ੀਰ ਖਾਂ ਕਹਿੰਦਾ ਨਹੀਂ, ਤੈਨੂੰ ਮੀਰੀ ਪੀਰੀ ਦੀਆਂ ਕਿਰਪਾਨਾਂ ਤਾਂ ਦਿਸ ਪਈਆਂ, ਪਰ ਆਹ ਜਿਹੜੀ ਸੰਗਤ ਸੁਣ ਸਮਾਧੀਆਂ ਲਾਈ ਬੈਠੀ ਹੈ ਨਜ਼ਰ ਨਹੀਂ ਆਈ, ਸਤਿਗੁਰਾਂ ਦਾ ਨੂਰੀ ਚਿਹਰਾ ਤੈਨੂੰ ਨਜ਼ਰ ਨਹੀਂ ਆਇਆ। ਕਹਿੰਦੇ ਨਹੀਂ, ਇਹ ਤਾਂ ਕੋਈ ਰੂਹਾਨੀਅਤ ਦੀ ਗੱਲ ਹੈ, ਦਰਸ਼ਨ ਕੀਤੇ ਭਰਮ ਦੂਰ ਹੋਇਆ। ਇਹਨਾਂ ਨੇ ਫਿਰ ਬੇਨਤੀ ਕੀਤੀ ਵੀ ਆਪ ਕਿਰਪਾ ਕਰੋ, ਬਾਦਸ਼ਾਹ ਨੇ ਭੇਜਿਆ ਸੁਨੇਹਾ, ਆਪ ਆਓ। ਬਹਾਨਾ ਰਚਨਾ ਸੀ, ਸਤਿਗੁਰੂ ਤਾਂ ਤਿਆਰਾ ਪਹਿਲਾਂ ਹੀ ਕਰੀ ਬੈਠੇ ਸੀ, ਕਿਉਂਕਿ ਸਤਿਗੁਰਾਂ ਨੇ ਪਹਿਲਾਂ ਹੀ ਤਕਰੀਰ ਦੇ ਦਿੱਤੀ ਸੀ ਵੀ ਚੰਦੂ ਜ਼ਾਲਮ ਨੂੰ ਅਸੀਂ ਸਜ਼ਾ ਜ਼ਰੂਰ ਦੇਵਾਂਗੇ, ਹੁਣ ਚੁੱਪ ਨਹੀਂ ਰਹਾਂਗੇ। ਉਹ ਸਮਾਂ ਆ ਗਿਆ ਹੁਣ ਜਦ ਮਾਤਾ ਗੰਗਾ ਜੀ ਨੂੰ ਪਤਾ ਲੱਗਿਆ ਵੀ ਸਤਿਗੁਰੂ ਜਾਣਗੇ ਦਿੱਲੀ। ਇੱਕ ਮੈਂ ਬੇਨਤੀ ਹੋਰ ਕਰਦਿਆਂ, ਸਤਿਗੁਰੂ ਜਾਣ ਤੋਂ ਪਹਿਲਾਂ ਸਾਰੀ ਸੰਗਤ ਨੇ ਬਚਨ ਕਹਿ ਕੇ ਗਏ ਸੀ, ਕਹਿੰਦੇ ਘਬਰਾਓ ਨਾ, ਕਹਿੰਦੇ ਇਹਨਾਂ ਸੋਚੋ ਕਿ ਆਪਾਂ ਮੁੱਠੀ ਭਾਰਾਂ, ਥੋੜ੍ਹੀ ਗਿਣਤੀ ਨਹੀਂ, ਇਹ ਨਾ ਸੋਚੋ। ਮਹਾਰਾਜ ਕਹਿੰਦੇ ਜਿੰਨੇ ਪਹਾੜਾਂ 'ਚੋਂ ਸੋਮੇ ਫੁੱਟਦੇ ਨੇ ਉਹ ਪਹਾੜਾਂ ਨੂੰ ਪਾੜ ਕੇ ਸੋਮੇ ਫੁੱਟਦੇ ਨੇ, ਅਤੇ ਛੋਟੇ ਛੋਟੇ ਸੋਮਿਆਂ ਨੂੰ ਮਿਲ ਕੇ ਫਿਰ ਦਰਿਆ ਬਣਦਾ, ਅਤੇ ਉਹ ਦਰਿਆਵਾਂ ਦਾ ਰਸਤਾ ਫਿਰ ਪਹਾੜ ਵੀ ਨਹੀਂ ਰੋਕ ਸਕਦੇ। ਸ਼ਹਿਨਸ਼ਾਹ ਕਹਿੰਦੇ ਬਿਲਕੁਲ ਨਹੀਂ ਘਬਰਾਉਣਾ, ਹੌਸਲੇ ਬੁਲੰਦ। ਪਰ ਮਾਤਾ ਗੰਗਾ ਜੀ ਨੇ ਜਦ ਬੇਨਤੀ ਕੀਤੀ, ਮਹਾਰਾਜ ਕਹਿੰਦੇ ਮਾਤਾ ਜੀ ਨੂੰ, ਕਹਿੰਦੇ ਘਬਰਾਓ ਨਾ ਮਾਤਾ ਜੀ, ਆ ਜਿਹੜੇ ਸਾਰੇ ਸਿੱਖ ਬੈਠੇ ਨੇ ਇਹ ਸਿੱਖਾਂ ਦੇ ਉਹ ਹਿਰਦੇ ਨੇ ਜਿਨ੍ਹਾਂ ਦੇ ਹਿਰਦਿਆਂ ਨੂੰ ਪੰਚਮ ਪਾਤਸ਼ਾਹ, ਇਹਨਾਂ ਸਿੱਖਾਂ ਦਾ ਹਿਰਦਾ, ਅਤੇ ਇਹਨਾਂ ਸਿੱਖਾਂ ਦੇ ਹਿਰਦਿਆਂ ਨੂੰ ਅਜੇ ਹੁਣੇ ਹੀ ਜ਼ਾਲਮਾਂ ਨੇ ਤੱਤੀ ਤਵੀ 'ਤੇ ਭੁੰਨਿਆ ਹੈ, ਇਹ ਸ਼ਾਂਤ ਵੀ ਕਿਵੇਂ ਰਹਿ ਜਾਣਗੇ? ਮਾਤਾ ਜੀ ਸਾਨੂੰ ਜਾਣਾ ਤਾਂ ਪਊ, ਪਰ ਚਿੰਤਾ ਨਾ ਕਰੋ। ਪਰ ਮਾਤਾ ਗੰਗਾ ਜੀ ਫਿਰ ਵੀ ਵਿਰਾਗ ਵਿੱਚ ਆ ਕੇ ਕੀ ਬੇਨਤੀ ਕਰਦੇ ਆ, ਲੋ ਸਮੇਂ ਦੀ ਵਾਰਤਾ ਸੁਣੋ। ਮਾਤਾ ਗੰਗਾ ਜੀ ਕਹਿੰਦੇ ਉਹ ਭੱਠ ਚੰਦਰੇ ਦੀਆਂ ਅੱਜ ਤੱਕ ਦਿਸਣ ਮੱਚਦੀਆਂ ਲਾਟਾਂ, ਮੈਂ ਤੇਰੇ ਆਉਣ ਦੀਆਂ ਪੁੱਤਰਾ ਕਿਵੇਂ ਉਡੀਕੂ ਵਾਟਾਂ, ਮੈਂ ਹੁਣ ਕਿਵੇਂ ਤੇਰੀਆਂ ਵਾਟਾਂ ਉਡੀਕੂ, ਬੁੱਝ ਦਿਲ ਦਾ ਦੀਪ ਗਿਆ। ਸ਼ਾਗੀ ਰਾਤ ਜਗਤ ਵਿੱਚ ਸਾਰੇ ਮੈਂ ਕਿਸ ਬਿਦ ਤੋਰਦਿਆਂ ਦਿੱਲੀ, ਜ਼ਾਲਮ ਨੇ ਹਥਿਆਰੇ ਹਜੇ ਤਾਂ ਲਾਹੌਰ ਨਹੀਂ ਭੁੱਲੀ, ਆ ਦਿੱਲੀ ਕਿ ਵੀ ਭੁੱਲੋ। ਸ਼ਹਿਨਸ਼ਾਹ ਆਪ ਜਾਓ ਨਾ, ਮਾਤਾ ਗੰਗਾ ਜੀ ਵਿਰਾਗ ਵਿੱਚ ਆ ਕੇ ਸ਼ਹਿਨਸ਼ਾਹ ਨੂੰ ਇੱਕ ਆਵਾਜ਼ ਦੇਖਾ, ਭਲਾ ਹੇ ਇਉਂ ਕਹਿੰਦੇ ਲਾ ਸੀਨੇ ਸਤਿਗੁਰ ਨੂੰ ਗੰਗਾ ਹੋ ਕੇ ਲੈ ਲੈ ਬੋਲੇ,
कमला जह नैना चौं पर नीर शमा शम डोले कमला जह नैना चौं पर नीर शमा शम डोले जदल का दीप गया शागीरात जगत बिच सारे मैं किस बेत तोर दया दिल्ली जालम ने हत्यारे मैं किस बेत तोर दया दिल्ली जालम ने हत्यारे गंगा दा बहन जमे उठ दिया दिल दरिया चो छला कार उल अखियां तो पुत्रा किवें बिछोड़ा चला कार उल अखियां तो पुत्रा में बिछोड़ा चला ए बेड़ी किस्मत दी डुबदी दिस दी अद बिच कारे मैं किस बेद तोर दया दिल्ली जालम ने हत्यारे मैं किस बेद तोर दया दिल्ली जालम ने हत्यारे ओयो पठ चंदरे चो अज तक देसन मच दिया लाटा मैं तेरे आण दिया पुत्रा के में उड़ी को बाटा मैं तेरे आण दिया पुत्रा के में उड़ी को बाटा वो तक तैनो जाऊंदी सा मैं खरुखड़ा नदी किनारे तक तैनो जाऊंदी सै मैं करुखड़ा नदी किनारे मैं किस बेद तोर दया दिल्ली जालम ने हत्यारे मैं किस बेद तोर दया दिल्ली जालम ने हत्यारे है जोबन सिखरां ते दूजा पैनी अधोकर पहना ए झलका नूर दिया चलू कैसे बुरा जमाना ए झलका नूर दिया चलू कैसे बुरा जमाना ओ होनी डुब जानी ने क्यों साडे ते जाल पसारे होनी डुब जानी ने क्यों साडे ते जाल पसारे मैं किस बेद तोर दया दिल्ली जालम ने हत्यारे मैं किस बेद तोर दया दिल्ली जालम ने हत्यारे साजिश चंदू दी ओ दया जे पेट ना भरिया उपमा गुर गद्दी दी ओ तो नहीं जामदा जरिया उपमा गुर गद्दी दी ओ तो नहीं जामदा जरिया ओ छड शहर लाहौर गया ओ कोई पिछला खोर चतारे मैं किस बेद तोर दया दिल्ली जालम ने हत्यारे मैं किस बेद तोर दया दिल्ली जालम ने हत्यारे मैं फल दिल्ली दी काजी पंडित मुला मलाने इंसाफ नहीं उथे जेड़ा दुद्ध चो पानी छाने इंसाफ नहीं उथे केड़ा दुद्ध चो पानी छाने ओ संग परथी चंद रलिया जालम फिरते ने हंकारे संग परथी चंद रलिया जालम फिरते ने हंकारे मैं किस बेद तोर दया दिल्ली जालम ने हत्यारे मैं किस बेद तोर दया दिल्ली जालम ने हत्यारे पे खबरां सुन सुन के चेरे संगत दे मुर जाए अमृतसर नगरी ते बदल आण गमा दे छाए अमृतसर नगरी ते बदल आण गमा दे छाए ये खबर बराड़ बुरी सुन के संगत के में सहारे मैं किस बेद तोर दया दिल्ली जालम ने हत्यारे मैं किस बेद तोर दया दिल्ली जालम ने हत्यारे माता गंगा जी ये आवाज देंदे ने छेवें सतगुरु गुरु हरगोबिंद साहब जी।
और श्री गुरु हरगोबिंद साहब जी ने प्रत्यारा किया जाना कमाल की गलत आए। श्री अकाल तख्त साहब की रचना मीरी पीरी दियां कृपाना सतगुरां ने पहनिया ते उही सतगुरु मीरी पीरी वाले शहनशाह जिन्हां लई आपां पावन शब्द पढ़ते हाँ, पंज प्याले पंज पीर छठम पीर बैठा गुरभारी अर्जन काया पलट कै मूर्त हर गोबिंद सवारी चली पीढ़ी सोटिया रूप तखावन वारो वारी दल भंजन गुरसूरमा बड़ योदा बहो पर उपकारी आलोपो नगरी ते महान रहमता होइया सतगुरां ने छेवें पातशाह ने बरदान बख्शे छेवें सतगुरां दा जाना आखीर जद जहांगीर कोले पहुंचे सी ना सतगुरु जहांगीर ने सोचा सी भी हो सकता मेरे जेड़े आकाजी मुला ने इन्हों को करामात दिखा के पीरी दी परमालिया सतगुरां ने भी मैं तो प्रतख देखना चाहना तो उन्हें कहा सी भी सतगुरु कोई थोड़ा सिख योद्धा है जो शेर का टाकरा करे महाराज कहिंदे ये ता तू तो कहना अंदरली गल तेरी ये है भी असी टाकरा करिए महाराज कहिंदे चल कित्थे है पर घने जंगल दे विच जाना जहांगीर भी नाल सिपाही फौजा नाल सतगुरां दे योधे सिख भी नाल हुण छेवें सतगुरु एक हथ विच ढाल एक हथ दे विच कृपान सतगुरां ने दिता आवाज उधरों जद शेर आवाज सुन के आउंदा लो उस समय की वार्ता सुनो शहनशाह जहांगीर का भरम दूर करते हैं तो वह शेर के नाल किए हुए कौल करार तो वह शेर का उधार छेवें सतगुरु अपने कर कमलों के नाल देखा भला है इं राजा हठदा पूरा ताकत परखे सतगुर दी राजा हठदा पूरा ताकत परखे सतगुर दी मीरी पीरी ताई मीरी पीरी ताई जहांगीर अजमाए ओ कंडे यमुना दे एक शेर बनी बिच रहिंदा सी कंडे यमुना दे एक शेर बनी बिच रहिंदा सी बुकदा तरत हलावे बुकदा तरत हलावे जद ओ पैर हलावे जहांगीर ने सतगुर जी नू बेनती कीती जहांगीर ने सतगुर जी नू बेनती जे कोई थोड़ा योदा जे कोई थोड़ा योदा रण बिच हाथ बखाए सतगुर कहिंदे ये तां बात ममूली बादशाह सतगुर कहिंदे ये तां सतगुर कहिंदे ये तां बात ममूली बादशाह ताकत नहीं शेर दी रण बिच पैर अड़ावे हथ बिच तेग पकड़ के टाली उठाली सतगुर ने हथ बिच तेग पकड़ के टाली उठाली सतगुर ने ओ कसिया कमर कसे नू दुनिया दर्शन पावे ओ सतगुर करके तैयारी घाट लंघ गए यमुना दी सतगुर करके तैयारी घाट लंघ गए यमुना दी दर्शन कर दी दुनिया सबदा दिल दहलावे जाके कोर बणी में सुता शेर जगाउंदे ने जाके कोर बणी में सुता शेर जगाउंदे ने आके सनमुख मथा आके सनमुख मथा नाल असां दे लाए ओ सुन के बोल मर्द दा शेर गरजदा बदल जो सुन के बोल मर्द दा शेर गरजदा बदल जो धरती अंबर डोले जद ओ पैर हलावे पंजा रोक टाल ते गए उठाली सतगुर ने पंजा रोक टाल ते गए उठाली सतगुर ने ओ टुकड़े उस शेर दे दो तो चार बनाए आवे पै सतगुर तो जहांगीर भी कंब गया आवे पै सतगुर तो जहांगीर भी कंब गया की सतगुर जी दी की सतगुर जी दी सिफत बराड़ सुनावे धन श्री गुरु हरगोबिंद साहब मीरी पीरी दे मालिक सतगुरां ने शेर दा उधार कीता
जहांगीर का भरम दूर होया वह सतगुरां का एक सेवक ही बनया। सो इनिया बेनतियां करो जी प्रवान, सो बोलद्या तो एक नहीं अनेक भुला हो जाएगा ने। सतगुर कृपा करन आप गुर संगत आसीस बख्शिश करना जी। सो बेअंत संगत वालों सत्कार गुरु के लंगर वास्ते पाया आई सतगुरु चढ़ती कला बख्शन बोलदा तुहंगा भुलां दी खिमा गुरु फतेह दी पाओ सांत सारी गुरु संगत आखो जी वाहेगुरु जी का खालसा वाहेगुरु जी की फतेह।